ਸਤਿ ਸ਼੍ਰੀ ਅਕਾਲ ਜੀ। ਇਹ ਐਵੋਕਾਡੋ ਦਾ ਬੂਟਾ ਮੈਨੇ ਬੀਜ ਤੋਂ ਤਿਆਰ ਕੀਤਾ ਹੋਇਆ। ਇਸ ਦੀ ਉਮਰ 6 ਮਹੀਨੇ ਦੀ ਹੋ ਚੁੱਕੀ ਹੈ। ਬਹੁਤ ਹੀ ਸੋਹਣੀ ਗਰੋਥ ਇਹ ਦਿਖਾ ਰਿਹਾ ਹੈ। ਕੁਝ ਚੀਜ਼ਾਂ ਦਾ ਧਿਆਨ ਰੱਖੋ ਜੇ ਤੁਸੀਂ ਇਸ ਨੂੰ ਬੀਜ ਤੋਂ ਤਿਆਰ ਕਰਨਾ। ਪਾਣੀ ਜ਼ਿਆਦਾ ਨਹੀਂ ਪਾਉਣਾ ਚਾਹੀਦਾ, ਬਹੁਤ ਹੀ ਘੱਟ ਪਾਣੀ ਦੀ ਇਸ ਨੂੰ ਲੋੜ ਹੁੰਦੀ ਹੈ। ਬਹੁਤ ਸੋਹਣਾ ਦਰਖਤ ਬਣ ਸਕਦਾ ਹੈ ਜੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਖਾਦ, ਪਾਣੀ ਅਤੇ ਧੁੱਪ ਦਿੰਦੇ ਰਹੀਏ। ਦੇਖਦੇ ਹਾਂ ਇਸ ਨੂੰ ਕਦੋਂ ਤੱਕ ਫਲ ਆਉਂਦਾ ਹੈ।